ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਨਾਂ ਦਾ ਓਟ ਆਸਰਾ ਲੈ ਕੇ ਆਪਾਂ ਸਾਰੇ ਕੰਮ ਦੀ ਸ਼ੁਰੂਆਤ ਕਰਦੇ ਹਾਂ। ਸੋ ਆਈਆਂ ਹੋਈਆਂ ਸੰਗਤਾਂ ਨੂੰ ਸਾਰੀਆਂ ਨੂੰ ਕਿਹਾ ਜਾਂਦਾ ਹੈ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਰਕਾਰ ਜੋ ਸਰਦਾਰ ਜਗਜੀਤ ਸਿੰਘ ਜੀ ਗਰੇਵਾਲ ਸਾਹਿਬ ਜਿਹਨਾਂ ਦੀ ਬਦੌਲਤ ਰਵਾਣੀ ਨੂੰ ਕਨੇਡਾ ਦੀ ਧਰਤੀ ਹਾਸਲ ਹੋਈ ਹੈ ਤੇ ਜਿੱਥੇ ਬਹੁਤ ਸਾਰਾ ਸਹਿਯੋਗ ਦੇ ਰਹੇ ਹੈ ਸਾਡਾ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੋ ਕਿ ਸਾਰੀ ਫੈਮਿਲੀ ਵੱਲੋਂ ਸਾਰੀ ਸੰਗਤ ਵੱਲੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹੈ। ਸੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰੇ ਸੇਵਾਦਾਰਾਂ ਦੀ ਸੇਵਾ ਲੇਖੇ ਲਾਵੇ, ਸਾਡੇ ਗ੍ਰੰਥੀ ਸਿੰਘਾਂ ਦੀ ਸੇਵਾ ਲੇਖੇ ਲਾਵੇ, ਸਾਡੇ ਗ੍ਰੰਥ ਸਿੰਘ ਸਾਹਿਬਾਨਾਂ ਦਾ, ਕਿਉਂਕਿ ਜਿਹੜੇ ਗੁਰੂ ਘਰ ਦੇ ਵਾਹਿਗੁਰੂ ਨੇ ਵਜ਼ੀਰ ਕਿਹਾ ਸਭ ਤੋਂ ਪਹਿਲਾਂ ਮਹਾਨ ਸੇਵਾ ਇਹਨਾਂ ਦੀ ਹੁੰਦੀ ਹੈ। ਸੋ ਇਹਨਾਂ ਦਾ ਵੀ ਵਾਹਿਗੁਰੂ ਧੰਨਵਾਦ ਕਰਦੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸੋ ਤੁਹਾਡੀ ਸੇਵਾ ਚ ਪਹਿਲਾਂ ਕਵਿਤਾ ਪੇਸ਼ ਕਰ ਲੱਗੀ ਹਾਂ ਸਾਡੀਆਂ ਭੈਣਾਂ ਵੱਲੋਂ ਬੀਬੀਆਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ 24 ਅਸ਼ਟਪਦੀਆਂ ਦੇ ਜਾਪ ਹੋਏ ਹੈ। ਸੋ ਬਹੁਤ ਵਧੀਆ ਸ਼ਾਂਤਮਈ ਢੰਗ ਨਾਲ ਮਾਈਆਂ ਨੇ ਜਾਪ ਕੀਤਾ। ਸੋ ਇਹਨਾਂ ਮਾਵਾਂ ਦਾ ਵੀ ਭੈਣਾਂ ਦਾ ਵੀ ਧੰਨਵਾਦ ਕਰਦੇ ਨੇ ਬੀਬੀਆਂ ਨੂੰ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਹਰ ਨਾਲ ਫਤਿਹ ਬਖਸ਼ੇ। ਸੋ ਤੁਹਾਡੀ ਸੇਵਾ ਚ ਪੇਸ਼ ਕਰਨ ਲੱਗੇ ਹਾਂ ਭੋਗ ਪਾਠ ਦਾ ਪੈ ਗਿਆ ਸੰਗਤਾਂ ਹੁਣ ਆਨੰਦ ਬੈਠੋ ਸੰਗਤ ਤੋਂ ਪ੍ਰੇਮ ਸੇ ਰੌਣਾ ਕਰਦੇ ਹੋ ਬੰਦ। ਸੋ ਵਾਹਿਗੁਰੂ ਅੱਗੇ ਬੇਨਤੀ ਕਰਨ ਲੱਗੇ ਹਾਂ ਪਹਿਲਾਂ ਸਭ ਤੋਂ ਪਹਿਲਾਂ ਭੋਗ ਪੈ ਗਿਆ ਗੁਰੂ ਜੀ ਮੇਰੀ ਬਾਣੀ ਦਾ ਕਾਰਨ ਮਨੂਰ ਹਰ ਜੀ ਜਿਹੜੇ ਸੰਗਤਾਂ ਚੜ੍ਹਾਏ ਤਾਂ ਬਿੰਦ ਜੀ ਲੇਖੇ ਵਿੱਚ ਲਾਓ ਹਰ ਜੀ। ਸੋ ਅਨੀ ਹਰ ਜੀ ਸਤਕਾਰ ਦਾ ਪਿਆਰ ਦਾ ਸਬੂਤ ਬਖਸ਼ੋਗੇ। ਹਾਂਜੀ ਭੋਗ ਪੈ ਗਿਆ ਕਿ ਕੋਈ ਕਿਤੇ ਨਾ